ਸਤਿ ਸ੍ਰੀ ਅਕਾਲ, ਜੈ ਹਿੰਦ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਆਪਾਂ ਖਾਲਿਸਤਾਨ ਦੀ ਸ਼ੁਰੂਆਤ ਦੀ ਗੱਲ ਕਰਾਂ। ਸੋ ਖਾਲਿਸਤਾਨ ਦੀ ਜਿਹੜੀ ਸ਼ੁਰੂਆਤ ਹੈ ਉਹਨੂੰ ਜਾਣਨ ਲਈ ਆਪਾਂ ਨੂੰ ਪਿੱਛੇ ਜਾਣਾ ਪੈਣਾ। ਜੀ ਨਹੀਂ, 1984 ਚ ਨਹੀਂ, 1979 ਚ ਨਹੀਂ, ਆਪਾਂ ਨੂੰ ਹੋਰ ਪਿੱਛੇ ਜਾਣਾ ਪੈਣਾ। ਖਾਲਿਸਤਾਨ ਦੀ ਸ਼ੁਰੂਆਤ ਹੁੰਦੀ ਹੈ ਇਸ ਬੰਦੇ ਨਾਲ। ਇਹਨਾਂ ਦਾ ਨਾਮ ਸੀ ਜੀ ਸਰਦਾਰ ਕਪੂਰ ਸਿੰਘ। ਕੌਣ ਸੀ ਸਰਦਾਰ ਕਪੂਰ ਸਿੰਘ? ਸਰਦਾਰ ਕਪੂਰ ਸਿੰਘ ਜਿਹੜਾ ਇਹ ਕੈਂਬਰਿਜ ਦਾ ਐਜੂਕੇਟਡ ਬੰਦਾ ਸੀਗਾ। ਇਹਨੇ 1930s ਦੇ ਵਿੱਚ ਇੰਡੀਅਨ ਸਿਵਲ ਸਰਵਿਸ ਜੁਆਇਨ ਕੀਤੀ ਤੇ ਇਹ ਡੈਪੂਟੀ ਕਮਿਸ਼ਨਰ ਦੇ ਅਹੁਦੇ ਤੱਕ ਵੀ ਪਹੁੰਚ ਗਿਆ। ਫਿਰ 1949 ਯਾਨੀ 1949 ਦੇ ਵਿੱਚ ਇਹਦੇ ਉੱਤੇ ਅਲੈਜਡਲੀ ਇਹ ਬਹੁਤ ਹੀ ਕਰਪਟ ਤੇ ਮਿਸਬਿਹੇਵਿੰਗ EMPLOYEE ਸੀਗਾ, ਬਦਤਮੀਜ਼ EMPLOYEE ਸੀ, ਕੰਮਚੋਰ EMPLOYEE ਸੀਗਾ ਤੇ ਇਹਨੂੰ ਨੌਕਰੀ ਤੋਂ ਸਸਪੈਂਡ ਕਰ ਦਿੱਤਾ ਗਿਆ। ਫਿਰ ਇਹਨੇ ਨਾਲ ਦੀ ਨਾਲ ਹੀ ਅਕਾਲੀ ਦਲ ਜੁਆਇਨ ਕਰ ਲਈ ਤੇ ਇਹ ਮੈਂਬਰ ਆਫ ਪਾਰਲੀਮੈਂਟ ਵੀ ਬਣ ਗਿਆ ਇੰਡੀਆ ਦਾ ਤੇ ਬਾਅਦ ਚ ਇਹ ਅੱਗੇ ਜਾ ਕੇ ਸੋ ਕਾਲਡ ਇੱਕ ਸਿੱਖ ਪ੍ਰੋਫੈਸਰ ਤੇ ਬਹੁਤ ਹੀ ਵੱਡਾ ਆਥਰ ਬਣਿਆ। ਕਿਵੇਂ? ਖਾਲਿਸਤਾਨ ਦੀ ਸ਼ੁਰੂਆਤ ਦੇ ਨਾਲ ਇਹ ਸਭ ਕੁਝ ਦਾ ਕੀ ਲੈਣਾ ਦੇਣਾ? ਵਾਓ, ਮੈਂ ਤੁਹਾਨੂੰ ਦੱਸਦਾ। ਕਪੂਰ ਸਿੰਘ ਨੇ ਇੱਕ ਬੁੱਕ ਲਿਖੀ, ਸੱਚੀ ਸਾਖੀ, ਦ ਟਰੂ ਸਟੋਰੀ। ਉਸ ਬੁੱਕ ਵਿੱਚ ਕਪੂਰ ਸਿੰਘ ਕਹਿੰਦਾ ਕਿ ਉਹਨੇ ਲਾਲਾ ਲਾਜਪਤ ਰਾਏ ਜੀ ਸੀਗੇ ਜਿਹੜੇ, ਉਹਨਾਂ ਦੇ ਉੱਤੇ ਲਾਠੀਆਂ ਦਾ ਹਮਲਾ ਹੁੰਦਾ ਵੀ ਵੇਖਿਆ। ਇਹਨੇ ਲਾਲਾ ਲਾਜਪਤ ਰਾਏ ਜੀ ਦੀ ਸ਼ਹਾਦਤ ਵੀ ਆਪਦੇ ਅੱਖੀਂ ਵੇਖੀ ਤੇ ਪਾਰਟੀਸ਼ਨ ਤੋਂ ਪਹਿਲਾਂ ਕਪੂਰ ਸਿੰਘ ਨੇ ਮੁਹੰਮਦ ਅਲੀ ਜਿੰਨਾ ਤੇ ਸਰਦਾਰ ਤਾਰਾ ਸਿੰਘ ਜੀ ਦੀ ਇੱਕ ਮੀਟਿੰਗ ਵੀ ਅੱਖੀਂ ਵੇਖੀ, ਜਦੋਂ ਜਿਨ੍ਹਾਂ ਨੇ ਤਾਰਾ ਸਿੰਘ ਜੀ ਨੂੰ ਆਫਰ ਦਿੱਤੀ ਸੀ ਕਿ ਪਾਕਿਸਤਾਨ ਦਾ ਹਿੱਸਾ ਬਣ ਜਾਓ ਸਿੱਖੋ ਤੇ ਪੂਰਾ ਪੰਜਾਬ ਤੁਹਾਨੂੰ ਜਿਹੜਾ ਹੈ ਨਾ ਸਿੱਖਾਂ ਨੂੰ ਸੈਮੀ ਸੋਵਰਨ ਦਵਾਂਗੇ। ਫਿਰ ਇਸ ਬੰਦੇ ਨੇ ਨਹਿਰੂ ਦੀ ਤੇ ਤਾਰਾ ਸਿੰਘ ਜੀ ਦੀ ਵੀ ਸੇਮ ਮੀਟਿੰਗ ਵੇਖੀ, ਜਿਹਦੇ ਚ ਜਵਾਹਰ ਲਾਲ ਨਹਿਰੂ ਨੇ ਵੀ ਤਾਰਾ ਸਿੰਘ ਨੂੰ ਸੇਮ ਆਫਰ ਦਿੱਤਾ ਸੀਗਾ ਕਿ ਸਿੱਖੋ ਹਿੰਦੁਸਤਾਨ ਦਾ ਹਿੱਸਾ ਬਣ ਜਿਓ ਤੇ ਅਸੀਂ ਤੁਹਾਨੂੰ ਪੂਰਾ ਜਿਹੜਾ ਪੰਜਾਬ ਹੈ ਨਾ ਉਹ ਇੱਕ ਸੈਮੀ ਸੋਵਰਨ ਸਟੇਟ ਦਵਾਂਗੇ, ਮਤਲਬ ਅ ਕੰਟਰੀ ਵਿਦਿਨ ਅ ਕੰਟਰੀ। ਤੇ ਫਿਰ ਇਹਨੇ ਨਹਿਰੂ ਦੀ ਤੇ ਤਾਰਾ ਸਿੰਘ ਜੀ ਦੀ ਉਹ ਮੀਟਿੰਗ ਵੀ ਵੇਖੀ ਅੱਖੀਂ, ਜਿੱਥੇ ਨਹਿਰੂ ਮੁੱਕਰ ਗਿਆ ਕਿ ਇਹਦੇ ਕਹਿਣ ਦੇ ਹਿਸਾਬ ਨਾਲ ਤਾਂ ਵੀ ਤਾਰਾ ਸਿੰਘ ਜੀ ਅੰਦਰ ਗਏ ਆ ਪ੍ਰਾਈਮ ਮਿਨਿਸਟਰ ਜਿੱਥੇ ਰੈਜ਼ੀਡੈਂਸ ਹੁੰਦੀ ਆ, ਤੇ ਉੱਥੇ ਜਵਾਹਰ ਲਾਲ ਨਹਿਰੂ ਜਿਹੜਾ ਵਾ ਉਹ ਆਪਦੇ ਗਾਰਡਨ ਤੇ ਕੁਰਸੀ ਢਾ ਕੇ ਚਿੱਟੀ ਬੈਠਾ, ਇੱਕ ਹੱਥ 'ਚ ਸਿਗਰਟ ਤੇ ਇੱਕ ਹੱਥ 'ਚ ਚਾਹ। ਤੇ ਤਾਰਾ ਸਿੰਘ ਨੇ ਕਿਹਾ ਜੀ ਸਾਨੂੰ ਪੰਜਾਬ ਦਿਓ, ਤੇ ਨਹਿਰੂ ਕਹਿੰਦਾ ਅਬ ਸਮੇਂ ਉਹ ਨਹੀਂ ਰਹਾ। ਇਹ ਬੰਦਾ ਕਹਿੰਦਾ ਵੀ ਇਹਨੇ ਸਾਡੇ ਵੀਰੇ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ, ਉਹਨਾਂ ਦੀ ਵੀ ਫਾਂਸੀ ਵੀ ਵੇਖੀ ਹੈ, ਜੋ ਕਿ ਇੱਕ ਸੀਕ੍ਰੇਟ ਇਵੈਂਟ ਸੀਗਾ। ਇਹਨੂੰ ਕਿਹੜੀ ਗੱਲੋਂ ਗੋਰਿਆਂ ਨੇ ਖੜਾ ਕੀਤਾ ਸੀ ਨਾਲ ਵੇਖਣ ਨੂੰ, ਵੀ ਇਹਨੇ ਵੇਖਿਆ ਵੀ ਉਹਨਾਂ ਤਿੰਨਾਂ ਦੀਆਂ ਲੱਤਾਂ ਕੰਬ ਰਹੀਆਂ ਸੀਗੀਆਂ। ਪਤਾ ਨਹੀਂ ਇਹਦੇ ਕੋਲੇ ਕਿਹੜੀ ਟੈਲੀਪੋਰਟ ਮਸ਼ੀਨ ਸੀ ਜਾਂ ਬੁਲੇਟ ਟ੍ਰੇਨ ਸੀ ਕਿ ਹਰ ਜਗ੍ਹਾ ਤੇ ਮੌਜੂਦ ਹੁੰਦਾ ਸੀ। ਸਾਡੇ ਤਿੰਨ ਵੀਰਿਆਂ ਦੀ ਫਾਂਸੀ ਜਿਹੜੀ ਆ ਸੀਕ੍ਰੇਟ ਇਵੈਂਟ ਸੀਗਾ। ਉਹਦੇ 'ਚ ਇਹਨੂੰ ਕਿਉਂ ਬੁਲਾਉਣਗੇ ਗੋਰੇ? ਇਹ ਗਾਂਧੀ ਤੇ ਨਹਿਰੂ ਤੋਂ ਵੀ ਵੱਡਾ ਕੋਈ ਪੋਲੀਟੀਸ਼ੀਅਨ ਸੀਗਾ, ਇੰਪੋਰਟੈਂਟ ਸੀਗਾ, ਵੀ ਗੋਰੇ ਇਹਨੂੰ ਕਹਿਣਗੇ ਵੀ ਤੂੰ ਆ ਕੇ ਖੜ ਤੇ ਵਿਟਨੈਸ ਬਣ, ਅਸੀਂ ਫਾਂਸੀ ਲਾਉਣ ਲੱਗੇ, ਫਾਹੇ ਟੰਗਣ ਲੱਗੇ ਤਿੰਨਾਂ ਨੂੰ। ਹੁਣ ਸੋਚਣ ਵਾਲੀ ਗੱਲ ਆ, ਇੱਕ ਬੰਦਾ ਜਿਸ ਨੂੰ ਜੌਬ ਤੋਂ ਫਾਇਰ ਕੀਤਾ ਗਿਆ ਹੋਵੇ ਤੇ ਉਹ ਗੁੱਸੇ 'ਚ ਹੋਵੇ ਤੇ ਬਾਅਦ 'ਚ ਉਹ ਆਪਦੀ ਜਿਹੜੀ ਜੌਬ ਆ ਉਹਨੂੰ ਬੈਡ ਰਿਵਿਊਜ਼ ਦੇਣ ਲਈ ਇੱਕ ਬੁੱਕ ਲਿਖੇ, ਕੀ ਉਹ ਬੰਦਾ, ਉਹ ਬੈਡ ਐਂਡ ਫਾਇਰਡ EMPLOYEE, ਆਪਣੀ ਬੁੱਕ ਦਾ ਨਾਮ ਝੂਠੀ ਸਾਖੀ ਰੱਖੂਗਾ? ਨਾ, ਉਹ ਬੁੱਕ ਦਾ ਨਾਮ ਸੱਚੀ ਸਾਖੀ ਰੱਖੂਗਾ, ਜੋ ਕਿ ਕਪੂਰ ਸਿੰਘ ਨੇ ਰੱਖਿਆ। ਹੁਣ ਮੈਂ ਤੁਹਾਨੂੰ ਡਾਟ ਕਨੈਕਟ ਕਰਕੇ ਦਿੰਨਾ ਵਾ। 1972 ਚ ਇਸ ਬੰਦੇ ਦੀ ਝੂਠੀ ਸਾਖੀ ਜਿਹੜੀ ਹੈ ਨਾ ਬੁੱਕ, ਉਹ ਪਬਲਿਸ਼ ਹੋ ਗਈ ਤੇ ਫਿਰ 1973 ਚ ਜਿਹੜਾ ਅਕਾਲੀ ਦਲ ਹੈ ਨਾ, ਉਹਨਾਂ ਨੇ ਆਨੰਦਪੁਰ ਸਾਹਿਬ ਰੈਜ਼ੋਲੂਸ਼ਨ ਯਾਨੀ ਆਨੰਦਪੁਰ ਮੱਤਾ ਅੱਗੇ ਲੈ ਆਂਦਾ। 72 ਚ ਬੁੱਕ ਆਈ ਤੇ ਕੁਝ ਮਹੀਨੇ ਬਾਅਦ 73 ਚ ਆਨੰਦਪੁਰ ਮੱਤਾ ਆ ਗਿਆ ਅੱਗੇ। ਆਨੰਦਪੁਰ ਮਤੇ ਦੇ ਵਿੱਚ ਹੋਰ ਕਿੰਨੀ ਡਿਮਾਂਡਸ ਦੇ ਨਾਲ ਇੱਕ ਖਾਸ ਡਿਮਾਂਡ ਸੀ ਜਿਹੜੀ ਕਿ ਮੇਨ ਡਿਮਾਂਡ ਸੀ। ਬਾਕੀ ਸਾਰੀਆਂ ਡਿਮਾਂਡ ਸੀ ਨਾ ਜਿਹੜੀਆਂ, ਉਹ ਸਿਰਫ ਨਾਮ ਲਈ ਸੀ, ਵਿਖਾਵੇ ਲਈ ਸੀਗੀਆਂ। ਇਹ ਮੇਨ ਡਿਮਾਂਡ ਸੀ ਨਾ ਜਿਹੜੀ, ਉਹ ਸੀ ਕਿ ਪੰਜਾਬ ਨੂੰ ਇੱਕ ਸੈਮੀ ਆਟੋਨਮਸ ਰੀਜਨ, ਸੈਮੀ ਸੋਵਰਨ ਸਟੇਟ ਬਣਾਇਆ ਜਾਵੇ। ਮਤਲਬ ਕਿ ਕਰੰਸੀ, ਡਿਫੈਂਸ ਤੇ ਇਕਨੋਮੀ ਸਭ ਇੰਡੀਆ ਦੇ ਕੰਟਰੋਲ ਵਿੱਚ, ਸਭ ਦਿੱਲੀ ਦੀ ਸਰਦਰਦੀ, ਪਰ ਹਾਂ ਰਾਜ ਅਸੀਂ ਕਰਾਂਗੇ, ਖੁੱਲਾ ਰਾਜ। ਕਿਉਂ ਬਈ? ਕਿਉਂਕਿ ਇੱਕ ਬੰਦੇ ਨੇ ਕਿਹਾ ਤੁਹਾਨੂੰ ਕਿ ਉਹਨੇ ਨਹਿਰੂ ਨੂੰ ਤਾਰਾ ਸਿੰਘ ਜੀ ਨਾਲ ਵਾਅਦਾ ਕਰਦੇ ਵੇਖਿਆ ਤੇ ਫਿਰ ਉਹਨੇ ਉਹੀ ਵਾਅਦਾ ਤੋੜਦੇ ਵੇਖਿਆ। ਅੱਛਾ ਜੀ, ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਚਾਹੀਦਾ ਸਾਨੂੰ। ਮੈਂ ਕਰਦਾ ਤੁਹਾਨੂੰ ਸੂਤ, ਆਪਣੇ ਪੰਜਾਬੀਆਂ ਦੇ 5 ਬੰਦੇ ਕੰਬਾਈਨਡ ਵੀ 50 ਸਾਲ ਪੰਜਾਬ ਦੇ ਪੰਜਾਬੀਆਂ ਦਾ ਰਾਜ ਨਹੀਂ ਪੂਰਾ ਕਰ ਸਕੇ ਤੇ 1947 ਚ ਉਸ ਸਿੱਖ ਰਾਜ ਦੀ ਹਾਰ ਹੋਏ ਹੋਏ, ਉਹਦਾ ਖਾਤਮਾ ਹੋਏ ਹੋਏ 108 ਸਾਲ ਹੋ ਚੁੱਕੇ ਸਨ। 1947 ਵਿੱਚ 100 ਤੋਂ ਵੱਧ ਰਾਜਪੂਤਾਂ ਦੇ ਰਾਜ ਸੀਗੇ, ਜਿਹੜੇ ਕਿ ਸਦੀਆਂ ਤੋਂ ਪੀੜ੍ਹੀ ਦਰ ਪੀੜ੍ਹੀ ਚੱਲਦੇ ਆ ਰਹੇ ਸੀਗੇ। ਉਹ ਰਾਜਪੂਤੇ ਨਹੀਂ ਕਹਿੰਦੇ ਸਾਨੂੰ ਅਲੱਗ ਕੰਟਰੀ ਚਾਹੀਦੀ ਆ, ਸਾਨੂੰ ਰਾਜ ਚਾਹੀਦਾ ਵਾ, ਮਤਾ ਚਾਹੀਦਾ ਵਾ ਵੀ ਸਾਨੂੰ ਇੱਕ ਕੰਟਰੀ ਦੇ ਅੰਦਰ
ਅੰਦਰ ਹੀ ਆਪਦੀ ਕੰਟਰੀ ਚਾਹੀਦੀ ਹੈ ਜੀ ਕਿ ਕਰੰਸੀ, ਡਿਫੈਂਸ ਤੇ ਇਕਨੋਮੀ ਤੁਹਾਡੀ ਆ, ਰਾਜ ਅਸੀਂ ਕਰਾਂਗੇ, ਗੁੰਡਾਗਰਦੀ ਅਸੀਂ ਕਰਾਂਗੇ। ਤੇ ਜੇ ਰਾਜਪੂਤ ਜਿਨ੍ਹਾਂ ਦੇ 1947 ਵੇਲੇ 100 ਤੋਂ ਵੱਧ ਰਾਜ ਸੀਗੇ ਜਿਹੜੇ ਕਿ ਪੀੜ੍ਹੀ ਦਰ ਪੀੜ੍ਹੀ ਸਦੀਆਂ ਤੋਂ ਚੱਲਦੇ ਆ ਰਹੇ ਸੀ, ਜੇ ਉਹ ਰਾਜ ਨਹੀਂ ਮੰਗ ਰਹੇ ਤੇ ਸਾਡੇ ਸਿੱਖਾਂ ਕੋਲ ਇਹੋ ਜਿਹਾ ਕਿਹੜਾ ਇੱਕ ਹੱਕ ਹੈ ਜੋ ਉਹਨਾਂ ਕੋਲ ਨਹੀਂ ਪਰ ਸਾਡੇ ਕੋਲ ਆ ਕਿ ਜੀ ਸਾਨੂੰ ਰਾਜ ਚਾਹੀਦਾ ਵਾ। ਪਿਆਰਿਓ, ਉਹ ਹੱਕ ਮੈਂ ਦੱਸਦਾ ਤੁਹਾਨੂੰ ਕੀ ਆ। ਉਹ ਹੱਕ ਆਹੀ ਹੈ ਕਿ ਆਪਣੀ ਸੋਚ ਆ ਕਿ ਅਸੀਂ ਬਹੁਤ ਇੰਪੋਰਟੈਂਟ ਅਤੇ ਸਪੈਸ਼ਲ ਬੰਦੇ ਹਾਂ, ਕਿ ਅਸੀਂ ਜਿਹੜੇ ਆ ਨਾ, ਅਸੀਂ ਸੈਂਟਰ ਆਫ ਦਾ ਯੂਨੀਵਰਸ ਹਾਂ, ਕਿ ਸਾਰਾ ਜਿਹੜਾ ਯੂਨੀਵਰਸ ਹੈ ਨਾ ਉਹ ਸਾਡੇ ਸਿੱਖਾਂ ਦੇ ਆਲੇ ਦੁਆਲੇ ਰਿਵੋਲਵ ਕਰਦਾ ਵਾ। ਅਸੀਂ ਸਭ ਤੋਂ ਸਪੈਸ਼ਲ ਹਾਂ। ਆਪਾਂ ਨੂੰ ਕੀ ਦੱਸਿਆ ਜਾਂਦਾ, ਆ ਢਾਡੀ ਜਿਹੜੇ ਆ ਨਾ ਮੋਰਾਂ ਵਾਲੀ ਵਰਗੇ, ਇਹਨਾਂ ਦੀਆਂ ਗੱਲਾਂ ਸੁਣਨ ਵਾਲੀਆਂ ਹੁੰਦੀਆਂ ਜੀ, ਸਾਡੇ ਬਾਰੇ, ਸਿੱਖਾਂ ਬਾਰੇ ਲੰਡਨ 'ਚ ਅੱਧੀ ਰਾਤ ਨੂੰ ਸੀਕ੍ਰੇਟ ਮੀਟਿੰਗਸ ਹੁੰਦੀਆਂ ਸੀ ਜਿਨ੍ਹਾਂ ਵਿੱਚ ਸਾਜ਼ਿਸ਼ਾਂ ਹੁੰਦੀਆਂ ਸੀ। ਇਹ ਬਹਾਦਰ ਕੌਮ ਨੂੰ ਕਿਵੇਂ ਰੋਕਿਆ ਜਾਵੇ, ਜੇ ਨਾ ਰੋਕਿਆ ਗਿਆ ਇਹ ਬਹਾਦਰ ਕੌਮ ਪੂਰਾ ਪੰਜਾਬ ਕੀ, ਪੂਰਾ ਹਿੰਦੁਸਤਾਨ ਕੀ, ਪੂਰਾ ਯੂਰਪ ਕੀ, ਇਹ ਤੇ ਪੂਰੀ ਦੁਨੀਆ ਤੇ ਰਾਜ ਕਰਨਗੇ, ਇਹਨਾਂ ਨੂੰ ਰੋਕਿਆ ਜਾਵੇ। ਮੈਂ ਤੁਹਾਨੂੰ ਦੱਸਦਾ, ਆਪਾਂ ਕੋਈ ਸਪੈਸ਼ਲ ਕੌਮ ਨਹੀਂ ਗੇ, ਆਪਾਂ ਕੋਈ ਇੰਪੋਰਟੈਂਟ ਕੌਮ ਨਹੀਂ ਗੇ। ਆਪਾਂ ਦੁਨੀਆ ਦੀ ਇੱਕ ਵਾਹਿਦ ਕੌਮ ਹਾਂ ਜਿਨ੍ਹਾਂ ਨੇ ਆਪਦੀ ਹੀ ਧਰਤੀ ਤੇ 21 ਸਦੀਆਂ ਤੱਕ ਰਾਜ ਨਹੀਂ ਕੀਤਾ, ਤੇ ਜਦ ਰਾਜ ਕੀਤਾ ਉਹ ਵੀ ਇੱਕ ਖਾਨਦਾਨ ਦੇ 5 ਮਹਾਰਾਜੇ ਮਿਲ ਕੇ ਵੀ 50 ਸਾਲ ਰਾਜ ਪੂਰਾ ਨਹੀਂ ਕਰ ਪਾਏ। ਪੋਰਸ ਤੋਂ 21 ਸਦੀਆਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਦਾ ਕੋਰੋਨੇਸ਼ਨ ਹੋਇਆ ਸੀਗਾ। ਰਣਜੀਤ ਸਿੰਘ, ਉਹਨਾਂ ਦੇ 3 ਪੁੱਤਰ ਖੜਕ ਸਿੰਘ, ਸ਼ੇਰ ਸਿੰਘ, ਦਲੀਪ ਸਿੰਘ ਤੇ ਇੱਕ ਪੋਤਾ ਨਿਹਾਲ ਸਿੰਘ, 5 ਮਹਾਰਾਜੇ ਮਿਲ ਕੇ ਵੀ 50 ਸਾਲ ਪੂਰੇ ਨਹੀਂ ਕਰ ਪਾਏ ਰਾਜ ਆਪਦੀ ਹੀ ਧਰਤੀ ਤੇ। ਆ ਸਪੈਸ਼ਲ ਕੌਮ ਆ ਅਸੀਂ। ਦੁਨੀਆ 'ਚ ਹੋਰ ਕੋਈ ਵੀ ਕੌਮ ਨਹੀਂ ਜਿਨ੍ਹਾਂ ਨੇ ਆਪਦੀ ਹੀ ਧਰਤੀ ਤੇ 21 ਸਦੀਆਂ 'ਚ 50 ਸਾਲ ਵੀ ਰਾਜ ਨਹੀਂ ਕੀਤਾ। ਇਹ ਸਪੈਸ਼ਲ ਕੌਮ ਆਪਾਂ ਵਾਂ। ਪੰਜੇ ਮਿਲ ਕੇ ਵੀ ਪੰਜਾਬ ਦੇ ਉੱਤੇ ਪੰਜਾਬੀਆਂ ਦਾ ਰਾਜ 50 ਸਾਲ ਤੱਕ ਵੀ ਰੱਖ ਨਹੀਂ ਪਾਏ। ਤੇ ਰਣਜੀਤ ਸਿੰਘ ਤੋਂ ਬਾਅਦ ਪੰਜਾਬ ਤੇ ਪੰਜਾਬੀਆਂ ਦਾ, ਆਪਣਾ ਸਿੱਖਾਂ ਦਾ ਰਾਜ ਹੁਣ ਹੈ, ਤੇ ਉਹ ਤਾਂ ਵਾ ਕਿਉਂਕਿ ਅਸੀਂ ਭਾਰਤ ਹਾਂ। ਹੁਣ ਮੈਂ ਤੁਹਾਡੇ ਦਹਿਸ਼ਤਗਰਦਾਂ ਦੀ ਗੱਲ ਤੇ ਆਉਣਾ ਵਾ। ਇਹ ਕਪੂਰ ਸਿੰਘ ਦੇ ਝੂਠਾਂ ਦੇ ਕਰਕੇ, ਇੱਕ ਬੰਦੇ ਦੇ ਝੂਠਾਂ ਦੇ ਕਰਕੇ ਇਹਨਾਂ ਨੇ ਆਪਦਾ ਆਤੰਕਵਾਦ ਸ਼ੁਰੂ ਕੀਤਾ। ਤੇ ਤੁਹਾਡਾ ਜਿਹੜਾ ਸੋ ਕਾਲਡ ਸੰਤ ਆ, ਕੈਮਰਿਆਂ ਤੇ ਉਹਦੀਆਂ ਰਿਕਾਰਡਿੰਗਾਂ ਵਾ, ਇੱਕ ਨਹੀਂ 2-3 ਰਿਕਾਰਡਿੰਗਾਂ ਵਾ ਜਿੱਥੇ ਉਹ ਕਹਿ ਰਿਹਾ ਵਾ ਵੀ ਜੇ ਸਾਡੀ ਬੱਸ 5 ਵਜੇ ਨੂੰ ਨਾ ਮਿਲੀ ਤੇ ਮੈਂ 5000 ਹਿੰਦੂਆਂ ਨੂੰ 1 ਘੰਟੇ 'ਚ ਵੱਢਾਂਗਾ। ਹੁਣ ਤੁਸੀਂ ਕਹਿੰਦੇ ਆ ਇਹ ਇਨਕੰਪਲੀਟ ਵੀਡੀਓ ਆ। ਮੈਂ ਉਹ ਸਾਰੀ ਵੀਡੀਓ ਵੇਖੀ ਆ, ਉਹ 1.5 ਘੰਟਾ ਬਾਕੀ ਬਕਵਾਸ ਬਾਣੀ ਮਾਰ ਰਿਹਾ ਸੀਗਾ, ਉਹਦਾ ਇਸ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ ਸੀਗਾ। 2 ਵੀਡੀਓ ਦੀਆਂ ਕਲਿੱਪਾਂ ਮੈਂ ਵੇਖੀਆਂ ਜਿਹਦੇ 'ਚ ਇਹ ਕਹਿ ਵੀ ਰਿਹਾ ਵਾ ਤੇ ਦੂਜੀ ਵੀਡੀਓ 'ਚ ਦੱਸ ਵੀ ਰਿਹਾ ਵੀ ਕੀ ਹੋਇਆ ਸੀਗਾ ਤੇ ਮੈਂ ਆ ਕਿਹਾ ਸੀਗਾ। ਤੁਸੀਂ ਕਹਿੰਦੇ ਆ ਜੀ well that's out of context, that's out of context। ਓਕੇ, ਕੰਟੈਕਸਟ ਦੀ ਗੱਲ ਕਰਦੇ ਆ। ਕਿਹੜੇ ਕੰਟੈਕਸਟ 'ਚ ਇਹ ਕਹਿ ਸਕਦਾ ਸੀਗਾ ਕਿ ਜਿਹੜਾ ਜਾਇਜ਼ ਸੀਗਾ ਵੀ ਜੇ ਸਾਡੀ ਬੱਸ 5 ਵਜੇ ਨੂੰ ਨਾ ਮੁੜੀ ਤੇ ਮੈਂ 5000 ਹਿੰਦੂਆਂ ਨੂੰ 1 ਘੰਟੇ 'ਚ ਵੱਢਾਂਗਾ? ਕਿਹੜੇ ਕੰਟੈਕਸਟ 'ਚ? ਮੈਂ ਤੁਹਾਨੂੰ ਸਵਾਲ ਕਰਦਾ, ਕਿਹੜੇ ਕੰਟੈਕਸਟ ਦੇ ਵਿੱਚ ਜਰੂਸਲਮ 'ਚ ਬੈਠਾ ਇੱਕ ਜੂਇਸ਼ ਯਹੂਦੀ ਰਹਿਬਾਏ ਇਹ ਗੱਲ ਕਹਿ ਸਕਦਾ ਹੈ ਕਿ ਜੇ ਸਾਡੀ ਬੱਸ 5 ਵਜੇ ਨੂੰ ਨਾ ਮੁੜੀ ਤੇ ਮੈਂ 5000 ਫਲਸਤੀਨੀਆਂ ਨੂੰ, ਮੁਸਲਮਾਨਾਂ ਨੂੰ 1 ਘੰਟੇ 'ਚ ਵੱਢਾਂਗਾ? ਕਿਹੜੇ ਕੰਟੈਕਸਟ ਦੇ ਵਿੱਚ ਬਰਲਿਨ, ਜਰਮਨੀ 'ਚ ਬੈਠਾ ਇੱਕ ਕੈਥੋਲਿਕ ਕਾਰਡੀਨਲ ਕਹਿ ਸਕਦਾ ਹੈ ਕਿ ਜੇ ਸਾਡੀ ਬੱਸ 5 ਵਜੇ ਨੂੰ ਨਾ ਮੁੜੀ ਤੇ ਮੈਂ 5000 ਜੂਇਸ਼ ਯਹੂਦੀਆਂ ਨੂੰ 1 ਘੰਟੇ 'ਚ ਵੱਢਾਂਗਾ? ਜੇ ਉਹ ਦੋਵੇਂ ਇਹ ਗੱਲ ਨਹੀਂ ਕਹਿ ਸਕਦੇ ਕਿਸੇ ਵੀ ਕੰਟੈਕਸਟ 'ਚ, ਤੇ ਤੁਹਾਡਾ ਵੀ ਇਹ ਜਿਹੜਾ ਏਜੰਸੀਆਂ ਦਾ ਬੰਦਾ ਸੀ ਨਾ, ਇਹ ਜਰਨੈਲ ਸਿੰਘ ਜੈਲਾ ਤੀਰ ਵਾਲਾ, ਇਹ ਵੀ ਕਿਸੇ ਕੰਟੈਕਸਟ 'ਚ ਇਹ ਗੱਲ ਨਹੀਂ ਕਹਿ ਸਕਦਾ। So just because ਇਹ ਹਿੰਦੂਆਂ ਨੂੰ ਕਹਿ ਰਿਹਾ ਸੀਗਾ it makes it all right? No, it doesn't। ਤੇ ਉਹ ਇੱਕ ਦਹਿਸ਼ਤਗਰਦ ਸੀਗਾ ਕਿਉਂਕਿ ਬਾਅਦ 'ਚ ਉਹਦੇ ਫਾਲੋਅਰਸ ਨੇ ਕੀ ਕੀਤਾ, ਉਹਨਾਂ ਨੇ ਉਹ ਹੀ ਕੀਤਾ ਜੋ ਉਹਨੇ ਕਿਹਾ ਵਾ। ਉਹਨਾਂ ਨੇ ਬੱਸਾਂ 'ਚੋਂ ਹਿੰਦੂ ਪੰਜਾਬੀ ਲਾ ਕੇ ਆਈਡੈਂਟੀਫਾਈ ਕਰਕੇ ਟਾਰਗੇਟਡ ਕਿਲਿੰਗ ਕੀਤੀਆਂ, ਮਾਰੇ ਬੇਕਸੂਰ ਨਿਰਦੋਸ਼ ਹਿੰਦੂ ਪੰਜਾਬੀ। ਢਿਲਵਾਂ ਬੱਸ ਕਾਂਡ ਤੋਂ ਸਾਰਾ ਕੁਝ ਹੋਇਆ ਨਾ। ਢਿਲਵਾਂ ਬੱਸ ਕਾਂਡ ਕਿਹਨੇ ਕੀਤਾ ਸੀਗਾ? ਢਿਲਵਾਂ ਬੱਸ ਕਾਂਡ ਪਿੰਡਰਾਂ ਵਾਲੇ ਦੇ ਸੱਜੇ ਤੇ ਖੱਬੇ ਹੱਥ ਸੁਰਿੰਦਰ ਸਿੰਘ ਸੋਢੀ ਤੇ ਲਾਭ ਸਿੰਘ ਨੇ ਕੀਤਾ ਸੀ, ਜਿੱਥੇ ਉਹਨਾਂ ਨੇ 6 ਹਿੰਦੂ ਬੱਸ 'ਚੋਂ ਲਾ ਕੇ ਮਾਰੇ ਸੀਗੇ। ਹੁਣ ਜੇ ਤੁਸੀਂ ਕਹਿੰਦੇ ਆ ਵੀ ਉਹ ਕੰਮ ਏਜੰਸੀਆਂ ਨੇ ਕਰਾਇਆ, ਸਰਕਾਰ ਨੇ ਕਰਾਇਆ, ਇਹਦੇ 'ਚ ਵੀ ਤੁਸੀਂ ਫਸਦੇ ਹੋ, ਫਿਰ ਸਿੱਧਾ ਪਤਾ ਲੱਗਦਾ ਜੋ ਆਪਾਂ ਨੂੰ ਪਤਾ ਹੀ ਆ ਕਿ ਜਰਨੈਲ ਸਿੰਘ ਬਰਾੜ ਏਜੰਸੀਆਂ ਦਾ ਬੰਦਾ ਸੀ, ਉਹ ਸਰਕਾਰ ਦਾ ਬੰਦਾ ਸੀ, ਵਿਕਿਆ ਹੋਇਆ ਸੀ ਕਾਂਗਰਸ ਨੂੰ ਉਹ, ਕਿਉਂਕਿ ਕੀਤਾ ਤੇ ਇਹਦੇ ਬੰਦਿਆਂ ਨੇ ਆ, ਸੱਜੇ ਹੱਥ ਤੇ ਖੱਬੇ ਹੱਥ ਸੁਰਿੰਦਰ ਸੋਢੀ ਤੇ ਲਾਭ ਸਿੰਘ। ਫਿਰ ਢਿਲਵਾਂ ਬੱਸ ਕਾਂਡ ਦੇ ਬਦਲੇ 'ਚ ਜਦੋਂ ਨਾਲ ਦੀਆਂ ਸਟੇਟਾਂ ਹਰਿਆਣੇ 'ਚ, ਹਿਮਾਚਲ 'ਚ ਹਿੰਦੂਆਂ ਨੇ ਸਿੱਖਾਂ ਦੇ ਉੱਤੇ ਹਮਲਾ ਕੀਤਾ, ਮਾਰਿਆ ਕੋਈ ਨਹੀਂ ਉਹਨਾਂ ਨੇ, ਠੀਕ ਆ, ਉਹਨਾਂ ਦੇ ਵਾਲ ਮੁੰਨੇ, ਦਾੜੀਆਂ ਮੁੰਨੀਆਂ। ਫਿਰ ਇਹਨੇ ਕਿਹਾ ਖਾਲਸਾ ਜੀ ਇੱਟ ਦਾ ਜਵਾਬ ਪੱਥਰ ਨਾਲ ਦਵਾਂਗੇ। ਓਏ ਪਤੰਦਰਾ, ਇੱਟ ਤੂੰ ਸੁੱਟੀ ਸੀ, ਹਰਿਆਣੇ ਵਾਲਿਆਂ ਨੇ ਪੱਥਰ ਨਾਲ ਜਵਾਬ ਦਿੱਤਾ ਸੀ ਤੇਰੀ ਇੱਟ ਦਾ।
ਤੇ ਹੁਣ ਮੈਂ ਗੱਲ ਕਰਦਾ ਵਾਂ KPS ਗਿੱਲ ਦੀ, ਤੁਹਾਡੇ ਦੋਗਲੇਪਨ ਦੀ। ਜਰਨੈਲ ਸਿੰਘ ਸਬੂਤ ਕਰੋ ਜੀ, ਉਹਨੇ ਇੱਕ ਵੀ ਕੰਮ ਆਪ ਕੀਤਾ ਵਾ? ਉਹਨੇ ਆਰਡਰ ਦਿੱਤੇ ਆ, ਸੇਮ ਜਿਵੇਂ ਔਰੰਗਜ਼ੇਬ ਨੇ ਆਰਡਰ ਦਿੱਤੇ ਸੀਗੇ, ਸੇਮ ਜਿਵੇਂ ਹਿਟਲਰ ਨੇ ਯਹੂਦੀਆਂ ਦੇ ਖਿਲਾਫ ਆਰਡਰ ਦਿੱਤੇ ਸੀਗੇ, ਸੇਮ ਜਿਵੇਂ ਕਿੰਗ ਲਿਓਪੋਲਡ ਨੇ ਕਾਂਗੋ ਦੇ ਖਿਲਾਫ ਆਰਡਰ ਦਿੱਤੇ ਸੀਗੇ। ਸਾਡੀ ਲਾਈਵ ਤੇ ਬੰਦਾ ਆ ਕੇ ਕਹਿੰਦਾ ਜੀ KPS ਗਿੱਲ ਨੇ ਆਰਡਰ ਦਿੱਤਾ ਸੀਗਾ। ਤੇ ਯਾਰ KPS ਗਿੱਲ ਨੇ ਜੇ ਆਰਡਰ ਦਿੱਤਾ ਵਾ ਤੇ ਉਹਦੀ ਵੀਡੀਓ ਤਾਂ ਇੱਕ ਵੀ ਨਹੀਂ ਹੈਗੀ ਕਹਿੰਦੇ ਦੀ ਵੀ ਮੈਂ 5000 ਇਨੋਸੈਂਟ ਜਿਹੜੇ ਪੰਜਾਬੀ ਆ ਉਹਨਾਂ ਨੂੰ ਨਕਲੀ ਮੁਕਾਬਲਿਆਂ 'ਚ ਮਾਰੂੰਗਾ। ਪਰ ਤੁਹਾਡੇ ਸੰਤ ਦੀਆਂ ਵੀਡੀਓ ਹੈਗੀਆਂ ਵਾ ਇਹ ਗੱਲ ਕਹਿੰਦੇ ਦੀਆਂ ਵੀ 5000 ਹਿੰਦੂਆਂ ਨੂੰ ਇੱਕੋ ਘੰਟੇ 'ਚ ਵੱਢਾਂਗਾ। ਤੇ ਬਾਅਦ 'ਚ ਕੀ ਹੋਇਆ? ਕੀ ਨਹੀਂ ਹੋਇਆ? ਆਪਰੇਸ਼ਨ ਬਲੂ ਸਟਾਰ ਹੋਇਆ, ਇੰਦਰਾ ਗਾਂਧੀ ਦਾ ਕਤਲ ਹੋਇਆ, ਫਿਰ ਸਿੱਖਾਂ ਦਾ ਕਤਲ ਹੋਇਆ ਦਿੱਲੀ ਵਿੱਚ, ਫਿਰ ਸ਼ਰੀਕੇਬਾਜ਼ੀ ਵਿੱਚ ਟੈਰਰਿਸਟ ਦਿਖਾ ਕੇ ਇਨੋਸੈਂਟ ਪੰਜਾਬੀ ਨੌਜਵਾਨਾਂ ਦਾ ਕਤਲ ਕੀਤਾ ਗਿਆ ਜਦ ਅਸਲੀ ਟੈਰਰਿਸਟ ਨੂੰ ਪੁਲਿਸ ਆਜ਼ਾਦੀ ਦੇ ਰਹੀ ਸੀਗੀ। ਤੇ ਫਿਰ ਖਾਲੜਾ ਦਾ ਵੀ ਕਤਲ ਹੋਇਆ। ਇਹ ਸਭ ਨਹੀਂ ਹੋਣਾ ਸੀ, ਕੱਖ ਵੀ ਨਹੀਂ ਸੀ ਹੋਣਾ ਜੇ ਜਰਨੈਲ ਸਿੰਘ ਦੀ ਜਗ੍ਹਾ ਭਾਈ ਅਮਰੀਕ ਸਿੰਘ, ਸੰਤ ਅਮਰੀਕ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਬਣ ਜਾਂਦਾ। ਉਹ ਇੱਕ ਪੜ੍ਹਿਆ ਲਿਖਿਆ ਬੰਦਾ ਸੀ, ਉਹਨੇ ਇੰਡੀਆ ਦਾ ਕਨਸਟੀਟਿਊਸ਼ਨ ਤੱਕ ਪੜ੍ਹਿਆ ਹੋਇਆ ਸੀਗਾ। ਉਹ ਕਦੀ ਵੀ ਉਹ ਸਭ ਕੁਝ ਨਹੀਂ ਕਰਦਾ ਜੋ ਤੁਹਾਡੇ ਆ ਅਨਪੜ੍ਹ ਗਵਾਰ 2 ਟਕੇ ਦੇ ਵਿਕਾਊ ਦੱਲੇ ਜੈਲੇ ਨੇ ਕੀਤਾ ਤੇ ਕਰਾਇਆ। ਇੱਕ ਕਪੂਰ ਸਿੰਘ ਦੀ ਵਜ੍ਹਾ ਨਾਲ, ਇੱਕ ਬੰਦੇ ਦੇ ਝੂਠਾਂ ਦੀ ਵਜ੍ਹਾ ਨਾਲ ਆਪਾਂ ਪੰਜਾਬ ਸਾੜਤਾ। ਤੇ ਉਸੇ ਮਰੇ ਵੇ ਦੱਲੇ ਕਪੂਰ ਸਿੰਘ ਦੀਆਂ ਗੱਲਾਂ 'ਚ ਅੱਜ ਵੀ ਆ ਕੇ ਆਪਾਂ ਫੇਰ ਪੰਜਾਬ ਨੂੰ ਸਾੜਨਾ ਚਾਹੁੰਦੇ ਆ। ਅਸੀਂ ਇਹ ਨਹੀਂ ਹੋਣ ਦੇਣਾ। ਸੋ ਲੰਬੀ ਸਟੋਰੀ ਸ਼ਾਰਟ ਮੈਂ ਆਹੀ ਕਹੂੰਗਾ ਕਿ ਓਸਾਮਾ ਬਿਨ ਲਾਦਨ, ਅਬੂ ਬਕਰ ਤੇ ਜਰਨੈਲ ਸਿੰਘ ਦੇ ਵਿੱਚ ਫਰਕ ਕੀ ਸੀਗਾ? ਫਰਕ ਸਿਰਫ ਆਹ ਸੀਗਾ ਕਿ ਓਸਾਮਾ ਬਿਨ ਲਾਦਨ ਤੇ ਅਬੂ ਬਕਰ ਅਲ ਬਗਦਾਦੀ ਜੱਟ ਨਹੀਂ ਸੀ ਤੇ ਇਹ ਜਿਹੜਾ ਤੀਰ ਵਾਲਾ ਜੈਲਾ ਬਰਾੜ ਸੀਗਾ ਇਹ ਜੱਟ ਸੀਗਾ। ਬਸ ਸਿੰਪਲ ਟਰਮਸ ਦੇ ਵਿੱਚ ਬੋਲਾਂ ਤੇ ਅਰਬੀਆਂ ਦੇ ਕੁੱਤੇ ਤੇ ਸਾਡਾ ਕੁੱਤਾ ਟੌਮੀ। ਵਾਹਿ ਖਾਲਸਾ ਵਾਹਿ ਫਤਿਹ, ਜੈ ਹਿੰਦ।